लो जनाब, ये तुहानू जिहड़ा हैगा असी एक छोटी जी कोशिश की शौक वाली, तो तुहानू एड्रैस दस देना कि जिथे मैं इस टाइम बैठा हाँ, ये तहसील खारियां ते जिला गुजरात है। तो जनाब ये चन्नन स्टाप इत्थे ते धक्कड़ पिंड है अपना, इत्थे माशाल्लाह छोटा जिहा पिंड है, बहुत खूबसूरत पिंड है। तुसीं देख ही लिया जे इहदी ब्यूटी, इहदी खूबसूरती जिहड़ी है, ते खूबसूरती माशाल्लाह खूबसूरत बंदियां नाल है। अल्लाह पाक इन्हां नूं सेहत देवे, तंदरुस्ती देवे जनाब। ते अज इंशाल्लाह ताला इस वीडियो दे विच मैं तुहानूं जिहड़े अपने नाल साथी ने, राइडर ने, मेरे वीर ने, बेली ने, बच्चे ने अपने, ते एक छोटा मुंडा भी है साढ़े नाल, उन्हां दे नाल हुण ज़रा तुहानूं मैं तारफ कराना। ते असीं ज़रा वेखो पिकनिक वगैरह भी मना रहे हां, ते फिलहाल तो जूस ते बिस्कुट ही खा रहे हां। जेकर तुसीं हुंदे ते ज़रा चलो तुहानूं भी खवा देना सी, मगर चलो तुसीं सानूं खांदिआं नूं वेख लो। ते ज़रा तुसीं भी साढ़े नाल इस वक्त मौजूद हैगे, जे तुसीं इह ना सोचो कि तुसीं ऑन स्क्रीन वेखदे पै जे बाबा नवाज कला कला बिस्कुट खाई जा रहा, कोई ऐसी गल नहीं हैगी। तो बिस्कुट इंशाल्लाह भावें खांदा मैं पिया तो रजदे तुसीं पै जे, प्यार दा मुकाम ये हुंदा। वो जिवें कहिंदे ना, पुत्तर खावे तो प्यो रजे, माँ पुत्तर खावे तो माँ रजे, वो ये हिसाब है। प्यार दे विच फिर रिश्ता फिर इवें ही हो जांदा। तो चलो ज़रा असीं अपने दोस्तों के नाल तुहानूं बुलाने आ, ते अज दे साडे यार जिहड़े हैगे ने वो किहड़े ने राइडर, ते आओ ज़रा उन्हां नाल गल्लबात कर। लो जी माशाल्लाह जी, ऐ साडे दोस्त हैगे ने, ऐ साडा मुंडा जिहड़ा हैगा बच्चा छोटा, ये अब्दुल रहमान, मैं आपे ही इहदा नाम दस दिता। अच्छा जी जनाब, तुसीं अपना नाम आपे ज़रा दसो, तुहाडा नाम की है? अब्दुल रहमान। जे तू कना लुपिया ला लिया तो ला दे, लुपिया ला दे, जिन्ना तू सही बोलेगा उन्ने तेन आने बिस्कुट जिन्ने लिया ने तेन ये तू रेंज रखी। अच्छा अब्दुल रहमान, वैसे तेनों दस माशाल्लाह तेरी बहुत छोटी जी उम्र हैगी, तेनों घोड़ी का किन्ना शौक है? ਉਹਨੂੰ ਬੜਾ ਸ਼ੌਕ ਹੈ, ਮੈਂ ਨਿੱਕਾ ਹੁੰਦਿਆ ਮੈਨੂੰ ਸ਼ੌਕ ਪੈ ਗਿਆ ਘੋੜੀ ਤੇ ਘੋੜੇ ਦਾ, ਜਦੋਂ ਪਹਿਲਾਂ ਉੱਠਾ ਲਿਆ ਸੀ ਉਦੋਂ ਡਰਦਾ ਸੀ, ਫਿਰ ਅੱਗੋਂ ਦੂਜਾ ਹਫ਼ਤਾ ਜਿੱਥੇ ਲਿਆ ਉਸ ਟਾਈਮ ਨਹੀਂ ਡਰਿਆ, ਨਹੀਂ ਮਾਮੂ महीना लगे फिर पजाई सी। मोटरसाइकिल ला जाएगा के घोड़ी ते? घोड़ी लेके जाएगा जी, घोड़ी ते नहीं, मोटरसाइकिल नहीं। अल्लाह ताला जी साडे बच्चे दी अल्लाह ताला जिंदगी रखे ते सलामत रखे, ते इसे तरह ही साडे बच्चियां नूं भी अच्छे अच्छे जिहड़े माशाल्लाह घोड़ी तुसीं जोड़ाई भी है, रखी भी है, ये शौक जिहड़ा माशाल्लाह पिया, दो घोड़ियां रखियां ने, एक निक्की घोड़ी है, एक माशाल्लाह ऐ घोड़ी, इस घोड़ी के बारे च सारा सानूं दसो भी ये घोड़ी जिहड़ी है किवें ख्याल आया कि घोड़ी रखनी चाहीदी है, ते घोड़ी रख के ते शौक किवें शुरू होया? लोग तो बड़े डरते ने बंदे, कहें यार घोड़ी असीं किवें रखी, हुण पट्टे कौन पावेगा? कई बार वो चैनल दे विच कमेंट्स करते हैं जी, हुण भाजी हुण तुहानूं तुसीं दसो किन्ने क पैसे खा जाएगी? ਜਿਹੜਾ ਬੰਦਾ ਪਹਿਲਾਂ ਹੀ ਡਰਦਾ ਕਿ ਪੈਸੇ ਖਾ ਜਾਏਗਾ ਉਹਨੇ ਰੱਖਣੀ ਉਹਨੇ ਕੀ ਹੈ? ਅਤੇ ਇਹ ਤੁਹਾਡੇ ਜ਼ਿਹਨ ਦੇ ਵਿੱਚ ਕਿਵੇਂ ਸ਼ੌਕ ਆਇਆ ਕਿ ਘੋੜੀ ਰੱਖਣੀ ਚਾਹੀਦੀ? ਇਹਦੇ ਬਾਰੇ 'ਚ ਜ਼ਰਾ ਸਾਡੇ ਜਿਹੜੇ ਨਵੇਂ ਦੋਸਤ ਹੈਗੇ ਨੇ
ਸ਼ੌਕੀਨ ਨੇ ਉਹ ਇਨਸ਼ਾਅੱਲਾ ਤੁਹਾਡੀ ਗੱਲਬਾਤ ਸੁਣ ਰਹੇ ਨੇ, ਇਹ ਤੁਸੀਂ ਇਹਦੇ ਬਾਰੇ 'ਚ ਜ਼ਰਾ ਦੱਸੋ ਕੀ ਕਰਨਾ, ਕੀ ਯਾਨੀ ਕਿ ਤੁਸੀਂ ਤੁਹਾਡੇ ਜ਼ਿਹਨ 'ਚ ਆਇਆ ਕਿ ਘੋੜੀਆਂ ਰੱਖੀਆਂ? ਘੋੜੀਆਂ ਦੇ ਨਾ ਭਾਈ ਜੀ ਵੀ ਸ਼ੁਰੂ ਤੋਂ ਹੀ ਰੱਖਦੇ ਆਏ ਹਾਂ ਘੋੜੀਆਂ, ਅਤੇ ਅਕਸਰ ਸ਼ਹਿਰਾਂ ਦਾ ਤਾਂ ਨਹੀਂ ਪਤਾ, ਪਿੰਡਾਂ ਜਿਹੜਾ ਨੇ ਰੀਤ ਰਿਵਾਜ਼ ਨੇ ਜਿਹੜਾ ਨਾ ਇਹ ਟੁਰੀ ਆਉਂਦੀ ਨਸਲ ਬਰ ਨਸਲ ਜਿਹੜਾ ਨਾ ਕੰਮ, ਅਤੇ ਬਾਕੀ ਰੱਬ ਦੀ ਜ਼ਾਤ ਗੁੰਜਾਇਸ਼ ਦੇ ਹਰ ਬੰਦੇ ਨੂੰ ਜਿਹੜਾ ਨਾ ਤਾਂ ਘੋੜੀ ਰੱਖਣੀ ਚਾਹੀਦੀ ਹੈ, ਸੁੰਦਰ ਫੁੱਲ ਵੀ ਹੈ ਵੀ ਜੇ ਰੱਖੋ ਸ਼ੌਕ, ਅਤੇ ਆਪ ਜਿਹੜਾ ਨੇ ਇਹਨੂੰ ਇਹਦੀ ਖਿਦਮਤ ਕਰੋ, ਆਪੂ ਜਿਹੜੇ ਨੇ ਘੋੜ ਸਵਾਰੀ ਕਰਦੇ ਸੀ, ਆਪੂ ਜਿਹੜਾ ਕਰਦੇ ਸਨ, ਅਕਸਰ ਬੰਦੇ ਵੇਖੇ ਨੇ ਜਿਹੜਾ ਨਾ ਪੈਸਾ ਹੈ ਬੰਦਿਆਂ ਕੋਲ, ਬਾਕੀ ਸ਼ੌਕ ਪੂਰਾ ਕਰਦੇ ਨੇ, ਬਾਕੀ ਆਪ ਨਹੀਂ ਚੜ੍ਹਦੇ। ਅੱਛਾ, ਆਪ ਨਹੀਂ ਚੜ੍ਹਦੇ, ਆਪ ਉਹਦੀ ਕੀ ਵਜ੍ਹਾ? ਉਹਨਾਂ ਨੂੰ ਡਰ ਲੱਗਦਾ ਜਾਂ ਕਿ ਉਂਝ ਹੀ ਨਹੀਂ ਉਹ ਚੜ੍ਹਨਾ? ਸਰ ਕਈਆਂ ਡਰ ਵੀ ਲੱਗਦਾ ਹੋਣਾ, ਬਾਕੀ ਕਈ ਜਿਹੜੇ ਉਂਝ ਵੀ ਨਹੀਂ ਚੜ੍ਹ ਸਕਦੇ, ਜਿਹਨੂੰ ਦਿਲ ਕਰਦਾ ਜਿਹੜਾ ਨਾ ਰੱਖਣ ਨੂੰ, ਰੱਖੀਆਂ ਵੀ ਹਨ ਬੰਦੇ ਨੇ। ਹਾਂ, ਬਾਕੀ ਮੈਂ ਤਾਂ ਇਹ ਕਹਾਂਗਾ ਜਿਹੜਾ ਨਾ ਰੱਖਣ ਤਾਂ ਬੰਦਾ ਆਪ ਜਿਹੜਾ ਇਹਨੇ ਖਿਦਮਤ ਕਰੇ, ਆਪ ਜਿਹੜੇ ਜਿਹੜਾ ਨਾ ਇਹ ਗਾਦੀ ਉਮਰ 'ਤੇ ਇਹਨੇ ਜਿੰਨੀ ਖਿਦਮਤ ਕਰ ਲੈਣੀ ਨਾ ਬੰਦੇ। ਅੱਛਾ, ਇਹ ਘੋੜੀ ਜਿਹੜੀ ਆਪਣੀ ਆ ਲਾਲ ਹੈਗੀ ਜਿਹਦੇ ਤੁਸੀਂ ਦੌੜਾਇਆ ਵੀ, ਇਹਨੂੰ ਸੜਕ ਦੇ ਉੱਤੇ ਮੈਂ ਦੇਖਿਆ, ਮਾਸ਼ਾਅੱਲਾ ਤੁਸੀਂ ਦੌੜਾਉਂਦੇ ਪੈ ਜੀ ਘੋੜੀ, ਅਤੇ ਇਹ ਘੋੜੀ ਦੀ ਤਾਂ ਨਸਲ ਦੇ ਬਾਰੇ ਦੱਸੋ ਕਿ ਇਹ ਘੋੜੀ ਤੁਸੀਂ ਬੱਚਾ ਪਾਲਿਆ ਸੀ ਜਾਂ ਕਿਧਰ ਮੰਡੀ ਮੁੰਡੀ ਦੇ ਵਿੱਚੋਂ ਲਈ ਅਤੇ ਫਿਰ ਸ਼ੌਕ ਜੀ? ਸਾਡੇ ਮਸੇਰਾਂ ਕੋਲ ਅਸੀਂ ਵੀ ਘੋੜੀ ਪੰਜ ਕਲਿਆਣ ਉਹ ਸੂਈ ਤੁਸੀਂ ਦਿੱਤੀ ਸ਼ੇਰੀ, ਨਿੱਕੀ ਜਿਹੀ ਸ਼ੇਰੀ ਦਿੱਤੀ ਜੀ। ਅੱਛਾ, ਉਹ ਘੋੜੀ ਜਿਹੜੀ ਫਿਰ ਮਰ ਗਈ ਪੰਜਾਂ ਕੁ ਮਹੀਨਿਆਂ ਦੀ, ਜਿਹੜੀ ਅਸੀਂ ਇਹ ਸਵਾਲ ਇਹ ਨਿੱਕੀ ਜਿਹੀ ਲੈਣ ਦਿੱਤੀ ਪੰਜਾਂ ਕੁ ਮਹੀਨਿਆਂ ਦੀ, ਫਿਰ ਇਹ ਨਿੱਕੀ ਜੀ ਫਿਰ ਤੁਸੀਂ ਪਾਲੀ? ਠੀਕ, ਇਹ ਫਿਰ ਤੁਸੀਂ ਜਵਾਨ ਕੀਤੀ, ਇਹਨੇ ਕੋਈ ਬੱਚਾ ਬੁੱਚਾ ਵੀ ਦਿੱਤਾ? ਕਿਸ ਘੋੜੇ ਕੋਲ? ਸਾਡੇ ਨਾਲ ਇੱਥੇ ਕੱਕੇ ਰੰਗ ਦਾ ਘੋੜੇ ਫਰੋਨ ਪ੍ਰਾਈਜ਼ ਦਾ ਘੋੜੇ ਦਾ ਬੜਾ ਨਾਮ ਹੈਗਾ, ਉਹਦੇ ਕੋਲੋਂ ਆਈ ਚੌਥਾ ਮਹੀਨਾ ਅਤੇ ਅੱਗੇ ਵਛੇਰੀ ਦਿੱਤੀ ਮਰ ਗਈ, ਜਿੱਦਾਂ ਵਛੇਰੀ ਉਹਨੇ ਰਹਿ ਗਈ ਠਹਿਰ ਗਈ ਜਾਂ ਠਹਿਰ ਗਈ। ਕਰਾਊਨ ਪ੍ਰਿੰਸ ਮਾਸ਼ਾਅੱਲਾ ਜੀ ਬਹੁਤ ਅੱਛਾ ਘੋੜਾ ਹੈਗਾ, ਅਤੇ ਆਹ ਜਿਹੜੀ ਨਾਲ ਆ ਦੂਸਰੀ ਘੋੜੀ ਹੈ ਛੋਟੀ, ਇਹ ਵੀ ਮੈਂ ਦੇਖਿਆ ਕਿ ਇਹ ਵੀ ਰਾਹ ਦੇ ਵਿੱਚ ਜਦੋਂ ਛੱਡੀ ਸੀ ਨਾ, ਅਤੇ ਇਹ ਵੀ ਮਾਸ਼ਾਅੱਲਾ ਉਹ ਕਹਿੰਦੀ ਸੀ ਪਰਾਂ ਹੋ ਜਾ ਮੈਂ ਆਪ ਭੱਜਣ ਵਾਲੀ ਹਾਂ, ਤੁਸੀਂ ਐਵੇਂ ਮੈਨੂੰ ਨਜ਼ਰ ਅੰਦਾਜ਼ ਕਰਦੇ ਜੀ। ਇਹ ਰੱਖੀ ਜੇ ਪੱਠਿਆਂ ਵਾਸਤੇ ਜਿਹੜਾ ਨਾ ਦੇਸੀ ਅਤੇ ਕਾਬਲੀ ਜਿਹੜਾ ਰਲੇ ਦੀ ਹੈ ਮਿਕਸ ਹੈ। ਅੱਛਾ, ਅਤੇ ਇਹਦੇ ਪੱਠੀ ਚੱਟੀ ਲਿਆ ਵੀ ਦੇਣ, ਅਤੇ ਇਹ ਜਿਹੜੇ ਸਵਾਰੀ ਸਵਾਰੀ ਕਰੀਦੇ ਸਵਾਰੀ ਸਵਾਰੀ ਕਰੀ ਜਾ, ਅਤੇ ਇਹ ਤੁਸੀਂ ਕੀ ਪੈਗਾਮ ਦੇਣਾ ਚਾਹੁੰਦੇ ਜੇ ਸਾਡੇ ਜਿਹੜੇ ਪਾਕਿਸਤਾਨ ਦੇ ਵਿੱਚ ਨੇ ਸਾਡੇ ਵੀਰ ਨੇ ਜਿਹੜੇ ਸ਼ੌਕ ਕਰਨਾ ਚਾਹੁੰਦੇ ਨੇ ਮਗਰ ਹਾਲੇ ਸੋਚਦੇ ਪਏ ਨੇ ਕਿ ਲਈਏ ਕਿ ਨਾ ਲਈਏ, ਲਈਏ ਕਿ ਨਾ ਲਈਏ? ਸਾਡੇ ਪਾਕਿਸਤਾਨ ਵਿੱਚ ਭਾਈ ਜੀ ਨੇ ਨਾ ਕਿ ਜਿਹਦੇ ਕੋਲ ਚਾਰ ਆਨੇ ਆਉਂਦੇ ਨੇ ਨਾ ਉਹ ਪਹਿਲੇ ਦੇ ਲੈਦਾ ਮੋਟਰਸਾਈਕਲ ਨਵਾਂ ਜਾਂ ਗੱਡੀ ਲਿਆ ਦੇਦਾ, ਸਾਡੇ ਪਾਕਿਸਤਾਨ ਦੀ ਬਹੁਤ ਘੱਟ ਸ਼ੌਕ ਜਿਹੜਾ ਨਾ, ਅਤੇ ਰੱਬ ਦੀ ਜ਼ਾਤ ਗੁੰਜਾਇਸ਼ ਦੇਵੇ ਜ਼ਰੂਰ ਰਹਿਣਾ ਚਾਹੀਦਾ। ਅੱਛਾ, ਆਖਰੀ ਸਵਾਲ ਭਾਅ ਜੀ ਇਹ ਹੈਗਾ ਕਿ ਤੁਸੀਂ ਦੱਸੋ ਕਿ ਕਾਰ ਦੀ ਸੀਟ ਦੇ ਵਿੱਚ ਅਤੇ ਘੋੜੀ ਦੀ ਕਾਠੀ ਦੇ ਵਿੱਚ ਕਿੰਨਾ ਕੁ ਫਰਕ ਹੈ? ਜੀ ਬਹੁਤ ਫਰਕ ਹੈ, ਕਾਰ ਦਾ ਆਪਣਾ ਮਜ਼ਾ, ਘੋੜੀ ਦਾ ਆਪਣਾ ਮਜ਼ਾ। ਯਾਨੀ ਕਿ ਕਾਰ ਦਾ ਜ਼ਿਆਦਾ ਮਜ਼ਾ ਜਾਂ ਘੋੜੀ ਦੀ ਕਾਠੀ ਦਾ ਜ਼ਿਆਦਾ ਮਜ਼ਾ? ਨਹੀਂ, ਜਿਹੜੇ ਬੰਦੇ ਨੂੰ ਸ਼ੌਕ ਹੈ ਨਾ, ਜਿਹੜਾ ਬੰਦਾ ਰਾਈਡਿੰਗ ਕਰਦਾ ਹੈ ਉਹਨੂੰ ਤਾਂ ਹੀ ਪਤਾ ਜੀ ਨਾ ਮੇਰੀ ਘੋੜੀ ਕੀ ਚੀਜ਼ ਹੈ, ਜਿਹਨਾਂ ਬੈਠੇ ਨਹੀਂ ਐਨਕ ਉਹਨਾਂ ਨੂੰ ਫਿਰ ਕੇ ਪਤਾ ਹੁੰਦਾ। ਅਤੇ ਤੁਸੀਂ ਜਿਹੜਾ ਹੈਗਾ ਯਾਨੀ ਮੈਸੇਜ ਇਹ ਦੇਣਾ ਚਾਹੁੰਦੇ ਸਾਡੇ ਬੇਲੀਆਂ ਨੂੰ, ਦੋਸਤਾਂ ਨੂੰ, ਕਿ ਜੇ ਅਗਰ ਅੱਲਾਹ ਤਾਲਾ ਇਹ ਤਾਕਤ ਦੇਵੇ ਜਾਂ ਅੱਲਾਹ ਤਾਲਾ ਸੀਅਤ ਦੇਵੇ ਤਾਂ ਜਾਨਵਰ ਰੱਖਣਾ ਚਾਹੀਦਾ ਜਾਂ, ਕਿਉਂਕਿ ਸਾਡੇ ਸ਼ੌਕ ਜਿਹੜਾ ਪਾਕਿਸਤਾਨ ਵਿੱਚ ਬਹੁਤ ਘੱਟ ਬਹੁਤ ਘੱਟ। ਇਹ ਹਕੀਕਤ ਗੱਲ ਜੇ ਕਿ ਘੋੜੀਆਂ ਤਾਂ ਉਹ ਲੋਕ ਉਂਝ ਹੀ ਖਤਮ ਕਰਨ 'ਤੇ ਲੱਗੇ ਹੋਏ ਨੇ, ਅਤੇ ਕਿਧਰੇ ਕਿਧਰੇ ਵੇਖੋਗੇ ਡੇਰਿਆਂ ਡੂਰਿਆਂ 'ਤੇ ਘੋੜੀਆਂ ਰਹਿ ਗਈਆਂ ਨੇ, ਉਂਝ ਤਾਂ ਜਿਹੜਾ ਹੈਗਾ ਨਾ ਕੋਈ ਨੇੜੇ ਨਹੀਂ ਲੱਗਦਾ ਜਾਂ, ਅਤੇ ਜਿਹਦੇ ਕੋਲ ਹੈਗਾ ਮਾਸ਼ਾਅੱਲਾ ਉਹ ਬੜੇ ਅੱਛੇ ਤਰੀਕੇ ਨਾਲ ਪਾਲ ਰਿਹਾ, ਖਿਦਮਤ ਕਰ ਰਿਹਾ, ਮਗਰ ਜਿਹੜਾ ਹੈਗਾ ਅਗਰ ਇਸੇ ਤਰ੍ਹਾਂ ਅਸੀਂ ਫਾਰਮਿੰਗ ਕਰੀਏ ਤਾਂ ਅਸੀਂ ਵੀ ਇਹਦੇ ਵਿੱਚ ਤਰੱਕੀ ਕਰ ਸਕਦੇ ਹਾਂ ਔਰ ਅੱਛੀਆਂ ਅੱਛੀਆਂ ਨਸਲਾਂ ਜਿਹੜੀਆਂ ਨੇ ਨਾ ਪੈਦਾ ਕਰ ਸਕਦੇ ਹਾਂ। ਬਹੁਤ ਮਿਹਰਬਾਨੀ ਭਾਈ ਜੀ ਤੁਹਾਡਾ, ਇਸਾਨ ਲਾਹੀ ਤੁਹਾਨੂੰ, ਤੁਹਾਡਾ ਵੀ ਔਰ ਮੇਰੇ ਸ਼ਹਿਜ਼ਾਦੇ ਦਾ ਜਿਹੜਾ ਹੈਗਾ ਇਹਦੀ ਬੜੀ ਮਿਹਰਬਾਨੀ ਹੈ, ਕਿਉਂਕਿ ਇਹ ਸਾਡਾ ਫਿਊਚਰ ਹੈ, ਪਾਕਿਸਤਾਨ ਦਾ ਫਿਊਚਰ ਹੈ, ਅਸੀਂ ਭਾਵੇਂ ਨਾ ਹੋਈਏ ਅਤੇ ਮਗਰ ਇਹ ਹੈਗਾ ਚਲੋ ਇਹਦਾ ਸ਼ੌਕ ਜਿਹੜਾ ਇਹ ਜ਼ਿੰਦਾ ਰਹੇਗਾ ਔਰ ਕਿਤੇ ਜਵਾਨ ਹੋਇਆ ਇਹ ਵੀਡੀਓ ਨੂੰ ਵੇਖੇਗਾ ਕਿ ਮੈਂ ਆਪਣੇ ਮਾਮੂ ਦੇ ਨਾਲ ਬਹਿ ਕੇ ਵੇਖ ਕਿੱਡਾ ਕਸਾਂ ਅਤੇ ਮੈਂ ਵੇਖਦਾ ਰਿਹਾ, ਅਤੇ ਇਨਸ਼ਾਅੱਲਾ ਤਾਲਾ ਜੀ ਇਹ ਹੁਣ ਅਸੀਂ ਇਹਨਾਂ ਦੋਵਾਂ ਰਾਈਡਰਾਂ ਨੂੰ ਇਹ ਵੇਖੋ ਜੀ ਅਸੀਂ ਬਿਸਕੁਟ ਵੀ ਮੰਗਵਾਏ ਹੋਏ ਨੇ ਵੇਖੋ, ਅਤੇ ਇਹ ਅਸੀਂ ਇਨਸ਼ਾਅੱਲਾ ਤਾਲਾ ਕਹਿੰਦੇ ਹਾਂ ਅੱਜ ਲਓ ਬਿਸਮਿਲਾ ਕਰੋ ਅਤੇ ਪੀਓ ਅਤੇ ਪੀਓ ਅਤੇ ਨਾਲ ਜੀਓ, ਅਤੇ ਇੱਧਰ ਅਬਦੁਲ ਰਹਿਮਾਨ ਨੂੰ ਵੀ ਦੇ ਲਓ ਜਨਾਬ ਭਾਅ ਜੀ, ਲਓ ਜੀ ਤੁਸੀਂ ਵੀ ਪੀਓ ਅਬਦੁਲ ਰਹਿਮਾਨ ਨੂੰ ਵੀ ਪਿਆਓ। ਵੈਸੇ ਭਾਅ ਜੀ ਇਹ ਬੜੀ ਤੁਸੀਂ ਅੱਛੀ ਗੱਲ ਕੀਤੀ ਹੈ, ਉਹ ਹੋਣਾ ਚਾਹੀਦਾ, ਲੋਕ ਜਿਹੜੇ ਹੈਗੇ ਨੇ ਉਹ ਇਸ ਵੇਲੇ ਵੱਲੇ ਆਉਂਦੇ ਨਹੀਂ ਨੇ, ਮਗਰ ਅੱਲਾਹ ਪਾਕ ਉਹਨਾਂ ਨੂੰ ਹਦਾਇਤ ਦੇਵੇ, ਬੁਰੇ ਸ਼ੌਕ ਨਾਲੋਂ ਤਾਂ ਫਿਰ
ਇਸ ਸਭ ਨਾਲੋਂ ਅੱਛਾ ਸ਼ੌਕ ਹੈਗਾ ਐਵੇਂ ਜੋ ਬੰਦਾ ਕੋਈ ਪਾ ਲਵੇ ਅਤੇ ਲਓ ਜਨਾਬ ਵੀਡੀਓ ਚੰਗੀ ਲੱਗੀ ਹੋਵੇ ਅਤੇ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਆ ਜੇ ਅਤੇ ਜ਼ਰਾ ਤੁਸੀਂ ਦੱਸਣਾ ਕਿ ਸਾਡੇ ਯਾਰਾਂ ਦਾ ਸ਼ੌਕ ਜਿਹੜਾ ਹੈਗਾ ਉਹ ਕੈਸਾ ਤੁਹਾਨੂੰ ਲੱਗਿਆ ਸਾਡਾ ਜਿਹੜਾ ਛੋਟਾ ਰਾਈਡਰ ਹੈ ਦੇਖੋ ਛੋਟਾ ਜਿਹੜਾ ਰਾਈਡਰ ਹੈ ਉਹ ਤੁਹਾਨੂੰ ਕੈਸਾ ਲੱਗਿਆ ਅਤੇ ਭਾਈ ਅਹਿਸਾਨ ਲਾਹੀ ਸਾਹਿਬ ਨੇ ਇਹ ਤੁਹਾਨੂੰ ਕੈਸੇ ਲੱਗੇ ਘੋੜੀ ਕੈਸੀ ਲੱਗੀ ਅਤੇ ਹਰ ਚੀਜ਼ ਤੁਸੀਂ ਗੱਲ ਕਮੈਂਟ ਦੇ ਵਿੱਚ ਕਰਨੀ ਹੈ ਅਤੇ ਜਨਾਬ ਇਜਾਜ਼ਤ ਚਾਹਨਾ ਜੀ ਸਾਰਿਆਂ ਨੂੰ ਫੀ ਮਾਨ ਉੱਲਾ ਅੱਲਾ ਹਾਫਜ਼ ਸਪੁਰਦੇ ਖੁਦਾ ਅੱਲਾ ਪਾਕ ਤੁਹਾਨੂੰ ਰਹਿਮਤਾਂ ਨਾਲ ਨਵਾਜ਼ੇ ਔਰ ਅੱਲਾ ਪਾਕ ਤੁਹਾਡੇ 'ਤੇ ਰਹਿਮਤਾਂ ਕਰੇ ਜਿੱਥੇ ਵੀ ਰਹੋ ਖੁਸ਼ ਰਹੋ ਤੁਹਾਡੇ ਵੱਲੋਂ ਨਹੀਂ ਠੰਡੀਆਂ ਹਵਾਵਾਂ ਆਉਂਦੀਆਂ ਰਹਿਣ ਅਤੇ ਸੁੱਖ ਦਾ ਸਾਹ ਲਵੋ ਇਜਾਜ਼ਤ ਚਾਹਨਾ ਜਨਾਬ ਫੀ ਮਾਨ ਉੱਲਾ ਅੱਲਾ ਹਾਫਜ਼